सुती उठी यार, बाल हिल रहे यार। हाय देयर गाइस, वेलकम टू माय चैनल अलका पंजाबी सिंपल स्टाइल। तो कैसे हैं आप सब? आई होप कि आप सब ठीक ठाक हो गए। ये मेरी लाइफ का पहला व्लॉग है और मैं जा रही हूँ आज अमृतसर दरबार साहिब मत्था टेकन दे लई। मेरी पंजाबी ते हिंदी नू मिक्सअप ही, यू नो, मैनू इन्नी हिंदी नहीं आती हैगी। मैं सीरियसली कहां ता आज चलो फिर मिलते हैं रेडी शेडी होके। यू गॉट इट ड्यूड। वैसे जी जो मैं आज तक मेकअप कर रही हूँ तो थोड़े सामने ही हैगा या तुसी देख ही रहे हो जो जो मैं अप्लाई कर रही हूँ। बट मैं तुहानू ये दसना चाहती हाँ कि मैं अज जा रही सी अमृतसर, तो मेरा वैसे कोई प्लैन नहीं सीगा जान दा, कोई मतलब कि कोई अंदाजा ही नहीं सी भी मैं अमृतसर जावांगी, मतलब कि दरबार साहिब मत्था टेकन जावांगी, बिकॉज कोई प्लैन ही नहीं बन रहा सीगा। तो एकदम ही ताई जी का फोन आया, कहिंदे मॉर्निंग आपां जाना आ अमृतसर, तो फटाफट रेडी हो जी। मैं क्या अच्छा वे पहले एक दिन पहले हले मैं सोच रही थी, मैं क्या दरबार साहब जाना आ, मतलब कि बहुत टाइम हो गया गए नहीं सके, बट एकदम इन्ना वधिया प्लैन बनया, मतलब कि पता नहीं सी रब इन्नी जल्दी सुन लूगा वो भी दरबार साहब जाने के लिए। मैं रात मतलब कि मैं सोचिया तो मॉर्निंग वो मेरा मतलब कि ड्रीम पूरा हो गया है ना, तो मतलब कि खुशी होंगी ना आप जो सोचते हैं वो एकदम पूरा हो जाए, तो मतलब इन्नी खुशी हुई ना, तो मैं फटाफट फिर रेडी हुई तो फिर छूट छटाक चली गई। वो बोल दिया ना मैं ए फ्यू मोमेंट्स लेटर। तो गाइल्स ये मेरी फाइनल लुक आ, सारे रेडी हो गए, मैं बहुत लेट हो गई हाँ। इतने आ शराणू भी इतने हूँ ही होने से, साढ़े कि कुत्ते बहुत आते कि घर कुत्ते आदि साढ़े तो बहुत होंगे। मैनू कमेंट करके जरूर दस्यो मैं किदा दी लगती पई हाँ। बाकी अज वैदर बहुत सोहना है, तुम दिखाई यार हाँ देखो आ देखो इन्होंने कमीनिया ने एक तो लहू पीता मेरा। हाय हुण मैं चली हाँ भाभी जी के घर, सॉरी हुण मैं भाभी जी के घर चली हाँ। मैंने पता मैंने बहुत गाला पैनिया आ क्योंकि मैनू कदों का फोन कर रही है आ जा हूँ कितने चली गई है, कुड़ियाँ कि टाइम लगा तैयारी हो गई, मैं सिर्फ 15 मिनट च तैयार हुई हाँ। भाई मारो मुझे मारो मारो मुझे मारो मारो इन्नी काली काली मई के इन्नी तेज तेज मेरे धोले भी आ गया, मैं बुढ़ी भी हो गई हाँ। no. सारे रेडी शेडी हो चुके हैं, बहुत लेट हो गई हाँ, पाठ चलता पाया वाहे गुरु जी। तो हाँ जी जी सोनियो ये हैगा है करतारपुर जी का अजूबा, इन्ना कु वधिया कहिंदे बनिया होया, बट मैं गई नहीं हैगी अज तक हले कभी भी, बट जिन्ना कु सुनिया आ पूरा शहीदा के बारे दसिया हुआ आ अंदर, चलो तुसीं जानदे आ ना मतलब कि बहुत वधिया बनिया हुआ आ, बाहरों ही देख लो तुसीं कितना सोहना बनिया हुआ तो अंदरों भी कितना सोहना होएगा ना। तो जो जो भी तुसीं कभी पंजाब आते हो जां तुसीं पंजाब दे विच रहिंदे हो तो इत्थे जा के जरूर आयो तो मैनू भी दस्यो। फिर उस तो बाद आप जी जा रहे हैं हूँ ब्यास पहुँच गए थे, तो वह हैगा जी ब्यास का दरिया, ठीक है, ये रास्ते गुरुद्वारा आया से, उस तो बाद आप चाह पीती तो फाइनली आप फिर पहुँच के अमृतसर। अमृतसर का नज़ारा हूँ तुम देखो इन्ना वधिया क मौसम सेगा ना मॉर्निंग टाइम जो अस उत्थे पहुँचे हाँ, मतलब कि बहुत ज़्यादा वधिया सेगा है ना, तो बहुत ज़्यादा मज़ा आया। तो हूँ तुम ये देख सकते हो इत्थे दा व्यू, मीह बहुत पै रहा बाहर देखो कितना सोहना नज़ारा है ना। सो फाइनली असं पहुँच गए अमृतसर, मैं समझ बहुत लग रही है, oh my God. मैं कुछ नहीं समझ लग रहा मैं कितना बोला कितना बोला, पर असं अमृतसर पहुँच गए हूँ, हम मैं तुम्हें इतना सारा व्यू दिखाऊंगी, ठीक है। हाँ जी गड्डी पार्किंग तो लाउन तो बाद आप सीधा इधर बार एंटर होंगे हाँ, इतों आप सीधा ये है जी घोड़े वाला चौंक,
ਅਸੀਂ ਤਾਂ ਇਹਨੂੰ ਘੋੜੇ ਵਾਲਾ ਚੌਂਕ ਕਹਿੰਦੇ ਆ ਅੰਮ੍ਰਿਤਸਰੀਏ, ਪਤਾ ਨਹੀਂ ਇਹਨੂੰ ਕੀ ਕਹਿੰਦੇ ਹੋਣਗੇ, ਬਟ ਅਸੀਂ ਜਿਹੜੇ ਦੁਆਬੇ ਵਾਲਿਆਂ ਨੂੰ ਘੋੜੇ ਵਾਲਾ ਚੌਂਕ ਹੀ ਕਹਿੰਦੇ ਆ, ਆਈ ਡੋਂਟ ਨੋ, ਸ਼ਾਇਦ ਉਹ ਵੀ ਘੋੜੇ ਵਾਲਾ ਚੌਂਕ ਹੀ ਕਹਿੰਦੇ ਹੋਣ ਇਹਨਾਂ ਨੂੰ। ਅਤੇ ਇੱਥੇ ਪਹਿਲਾਂ ਨਾ ਬਹੁਤ ਵਧੀਆ ਜਿੱਦਾਂ ਮਤਲਬ ਕਿ ਇੱਦਾਂ ਰੱਖੇ ਹੋਏ ਸੀਗੇ, ਭੰਗੜਾ ਪਾਉਂਦੀ ਗਿੱਧਾ ਪਾਉਂਦੀਆਂ ਕੁੜੀਆਂ, ਭੰਗੜਾ ਪਾਉਂਦੇ ਮੁੰਡੇ ਦਾ ਬਣਾਏ ਹੋਏ ਸੀਗੇ, ਬਟ ਉਹਨਾਂ ਨੇ ਇੱਥੋਂ ਚੁਕਾ ਦਿੱਤੇ, ਬਿਕੋਜ਼ ਨਾਲ ਹੀ ਜ਼ਿਲ੍ਹਿਆਂ ਵਾਲਾ ਬਾਗ ਵੀ ਪੈਂਦਾ ਹੈ ਨਾ, ਕਿਉਂਕਿ ਉਹ ਸ਼ਹੀਦਾਂ ਦੀ ਜਗ੍ਹਾ ਆ, ਮਤਲਬ ਕਿ ਸ਼ਹੀਦ ਹੋਏ ਸੀ ਉੱਥੇ ਸਾਡੇ ਬਹੁਤ ਜਿੱਦਾਂ ਪੁਰਾਣੇ ਜੋ ਵੀ ਸੀਗੇ ਬਜ਼ੁਰਗ, ਜਿਨ੍ਹਾਂ ਨੇ ਬਜ਼ੁਰਗ ਕੀ ਸਾਡੇ ਜੋ ਵੀ ਬੱਚੇ ਸੀਗੇ ਹੈ ਨਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ ਸਾਡੇ ਦੇ ਲਈ, ਉਹਨਾਂ ਦੇ ਸਾਹਮਣੇ ਫਿਰ ਤਾਂ ਭੰਗੜੇ ਪਾਉਂਦੇ ਵਧੀਆ ਨਹੀਂ ਸੀ ਨਾ ਲੱਗਦੇ, ਤਾਂ ਉੱਥੇ ਚੁਕਾ ਦਿੱਤੇ ਸੀਗੇ। ਫਾਈਨਲੀ ਅਸੀਂ ਗੁਰਦੁਆਰੇ ਦੇ ਅੰਦਰ ਜਦੋਂ ਐਂਟਰ ਕੀਤੇ, ਮੈਨੂੰ ਮਤਲਬ ਕਿ ਇਹ ਸੀਗਾ ਕਿ ਅੰਦਰ ਸ਼ੂਟ ਕਰਨ ਦੇ ਦੇਣਗੇ, ਬਿਕੋਜ਼ ਅੰਦਰ ਸ਼ੂਟ ਕਰਨ ਨਹੀਂ ਬਿਲਕੁਲ ਵੀ ਦਿੰਦੇ ਹੈਗੇ ਹੈ ਨਾ, ਅਤੇ ਬਟ ਮੇਰੇ ਕੋਲ ਜਿੰਨਾ ਕੁ ਹੋ ਸਕਿਆ ਮੈਂ ਕੁਛ ਵੀ ਕੈਪਚਰ ਕਰਨ ਦੀ ਤਾਂ ਕੋਸ਼ਿਸ਼ ਕੀਤੀ, ਮਤਲਬ ਕਿ ਜੋ ਕੋਈ ਵੀ ਨਹੀਂ ਆਇਆ ਹੈਗਾ ਦਰਬਾਰ ਸਾਹਿਬ ਉੱਥੇ ਦਾ, ਮੈਂ ਉਹਨਾਂ ਨੂੰ ਮਤਲਬ ਕਿ ਇਹ ਵਿਊ ਦਿਖਾ ਰਹੀ ਹਾਂ, ਨਜ਼ਾਰਾ ਦਿਖਾ ਰਹੀ ਹਾਂ। ਜਦੋਂ ਤੁਸੀਂ ਅੰਦਰ ਜਾਂਦੇ ਹੋ ਨਾ, ਤੁਹਾਨੂੰ ਇੱਦਾਂ ਫੀਲ ਹੁੰਦਾ ਜਿੱਦਾਂ ਤੁਸੀਂ ਕਿਸੇ ਸਵਰਗ, ਮਤਲਬ ਕਿ ਸਵਰਗ ਹੀ ਥੱਲੇ ਆ ਗਿਆ ਆ ਹੈ ਨਾ, ਬਟ ਫਿਰ ਵੀ ਆਪਾਂ ਕਿਸੇ ਧਾਰਮਿਕ ਜਗ੍ਹਾ 'ਤੇ ਜਾਈਏ, ਆਪਾਂ ਨੂੰ ਇੱਦਾਂ ਵੀ ਮਹਿਸੂਸ ਹੁੰਦਾ ਅਸੀਂ ਇੱਥੋਂ ਜਾਈਏ ਹੀ ਨਾ, ਮੈਨੂੰ ਬਿਲਕੁਲ ਇੱਦਾਂ ਮਹਿਸੂਸ ਹੋ ਰਿਹਾ ਸੀਗਾ ਅਤੇ ਮੈਂ ਇੱਥੋਂ ਜਾਵਾਂ ਹੀ ਨਾ, ਬਟ ਆਉਣਾ ਤਾਂ ਪੈਣਾ ਹੀ ਸੀ। ਅਤੇ ਹੁਣ ਦੇਖੋ ਆਪਣਾ ਦਰਬਾਰ ਸਾਹਿਬ, ਮੱਥਾ ਟੇਕ ਲਓ ਫਟਾਫਟ ਫਟਾਫਟ ਮੱਥਾ ਟੇਕ ਲਓ, ਅਤੇ ਬਹੁਤ ਵਧੀਆ ਨਜ਼ਾਰਾ ਸੀ। ਬਾਅਦ ਵਾਪਸੀ 'ਚ ਆਪਾਂ ਥੋੜ੍ਹੀ ਜਿਹੀ ਐਕਸਪਲੋਰ ਕੀਤੀ ਮਾਰਕੀਟ, ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਵਰਾਇਟੀਆਂ ਸੀ, ਕੁਛ ਕੁ ਦੁਕਾਨਾਂ ਬੰਦ ਸੀ, ਕੁਛ ਕੁ ਖੁੱਲ੍ਹੀਆਂ ਸੀਗੀਆਂ। ਉੱਥੋਂ ਭਾਬੀ ਜੀ ਨੇ ਏਅਰਿੰਗਸ ਲਏ, ਮਤਲਬ ਕਿ ਬਹੁਤ ਵਧੀਆ ਜਿਹੜੇ ਉਹਨਾਂ ਨੂੰ ਲੱਗੇ ਸੀਗੇ, ਉਹਨਾਂ ਨੇ ਪਰਪਲ ਕਲਰ ਦੇ ਇੱਥੋਂ ਏਅਰਿੰਗਸ ਲਏ, ਉਹ ਜਿਹੜੇ ਪਿੱਛੇ ਚੁੰਮਕੇ ਹਨ ਨਾ ਪਰਪਲ ਕਲਰ ਦੇ, ਬਸ ਉਹੀ ਉਹਨਾਂ ਨੇ ਲਏ ਸੀਗੇ। ਉਸ ਤੋਂ ਬਾਅਦ ਅਸੀਂ ਅੱਗੇ ਗਏ, ਮੈਂ ਪੰਜਾਬੀ ਜੁੱਤੀ ਲਈ, ਕਿਉਂਕਿ ਮੈਨੂੰ ਕੁਛ ਸਮਝ ਹੀ ਨਹੀਂ ਲੱਗ ਰਿਹਾ ਸੀ ਮੈਂ ਕੀ ਲਾਵਾਂ ਇੱਥੋਂ। ਅੰਮ੍ਰਿਤਸਰ ਦੀਆਂ ਵੈਸੇ ਬੜੀਆਂ ਬਹੁਤ ਮਸ਼ਹੂਰ ਹਨ, ਪਾਪੜ ਬਹੁਤ ਮਸ਼ਹੂਰ ਹਨ, ਜਦੋਂ ਤੁਸੀਂ ਕਦੇ ਵੀ ਆਉਂਦੇ ਹੋ ਤਾਂ ਪਾਪੜ ਅਤੇ ਬੜੀਆਂ ਅਤੇ ਇੱਕ ਪੰਜਾਬੀ ਜੁੱਤੀ ਜ਼ਰੂਰ ਲੈ ਕੇ ਜਾਇਓ, ਤੁਹਾਨੂੰ ਬਹੁਤ ਵਧੀਆ ਲੱਗੇਗੀ, ਠੀਕ ਹੈ। ਉਸ ਤੋਂ ਬਾਅਦ ਪੰਜਾਬੀ ਇਹਦੀ ਸ਼ਾਨ, ਕੜਾ ਜਾਨ ਜੋ ਕਿ ਹੈਗੀ ਆ, ਤੁਸੀਂ ਇੱਥੋਂ ਕੜੇ ਵੀ ਲੈ ਸਕਦੇ ਹੋ, ਅੰਮ੍ਰਿਤਸਰੋਂ ਕੜਾ ਲਿਆਦੀ, ਸੁਣਿਆ ਹੋਇਆ ਨਾ ਤੁਸੀਂ ਸਾਰਿਆਂ ਨੇ ਗਾਣਾ, ਉਹ ਇੱਥੋਂ ਹੀ ਲੈ ਕੇ ਜਾ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਆਪਾਂ ਵਾਪਸ ਘੋੜੇ ਵਾਲੇ ਚੌਂਕ ਪਹੁੰਚ ਗਏ। ਹੁਣ ਮੈਂ ਤੁਹਾਨੂੰ ਇੱਥੇ ਦਾ ਮਤਲਬ ਕਿ ਪਿੱਛੋਂ ਜਦੋਂ ਆਪਾਂ ਵਾਪਸ ਆਉਂਦੇ ਹਾਂ ਨਾ, ਉੱਥੋਂ ਇੱਦਾਂ ਦਾ ਵਿਊ ਬਹੁਤ ਵਧੀਆ ਲੱਗਦਾ ਆ। A few moments later. ਦੈਨ ਆਪਾਂ ਵਾਪਸੀ ਦੇ ਵਿੱਚ ਜਦੋਂ ਸਾਨੂੰ ਇੱਕਦਮ ਇੰਨੀ ਕੁ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ ਹੈ ਨਾ, ਅਤੇ ਅਸੀਂ ਰੁਕੇ ਫਿਰ ਹਵੇਲੀ ਇਹ ਜੰਡਿਆਲੇ ਦੇ ਕੋਲ, ਮੇ ਬੀ ਹਵੇਲੀ ਹੈਗੀ ਹੈ ਸਾਡਾ ਪਿੰਡ, ਆਈ ਡੋਂਟ ਨੋ, ਮੈਨੂੰ ਹਵੇਲੀ ਦਾ ਨਾਮ ਨਹੀਂ ਪਤਾ। ਮੈਂ ਫਸਟ ਟਾਈਮ ਇੱਥੇ ਗਈ ਸੀਗੀ, ਬਹੁਤ ਵਧੀਆ ਸੀਗੀ, ਇੱਥੇ ਮੇਰੀ ਇੰਨੀ ਕੁ ਬੇਇੱਜ਼ਤੀ ਹੋ ਗਈ ਨਾ, ਮਤਲਬ ਮੇਰੀ ਬਹੁਤ ਬੇਇੱਜ਼ਤੀ ਹੋ ਗਈ ਇੱਥੇ,
ਮੈਨੂੰ ਪਤਾ ਨਹੀਂ ਸੀਗਾ ਇੱਥੇ ਕੈਪਚਰ ਨਹੀਂ ਕਰਨ ਦਿੰਦੇ ਹੈਗੇ। ਮੈਂ ਕੀ ਕੀਤਾ ਜੀ, ਸਾਰੀਆਂ ਵੀਡੀਓ ਬਣਾ ਲਈਆਂ, ਉੱਥੇ ਜਾ ਕੇ ਤਾਂ ਕੈਪਚਰ ਕਰ ਲਈਆਂ। ਅਤੇ ਬਾਅਦ ਵਿੱਚ ਮੈਨੇਜਰ ਮੇਰੇ ਕੋਲ ਆਇਆ, ਮੈਡਮ ਜੀ ਮੈਡਮ ਜੀ ਜੀ ਤੁਸੀਂ ਕੈਪਚਰ ਨਹੀਂ ਕਰ ਸਕਦੇ ਹੈਗੇ, ਜੋ ਵੀਡੀਓ ਹੈਗੀ ਉਹ ਡਿਲੀਟ ਕਰ ਦਿਉ। ਮੈਂ ਇੰਨੀ ਡੇਟ ਮੈਂ ਕਿਤੋਂ ਡਿਲੀਟ ਕਰ ਦਿੰਦੀ, ਮੈਂ ਤਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਹੈ ਨਾ, ਤਾਂ ਕਰਕੇ ਮੈਂ ਕੁਛ ਵੀ ਡਿਲੀਟ ਨਹੀਂ ਕੀਤਾ ਅਤੇ ਤੁਹਾਡੇ ਲਈ ਮਤਲਬ ਕਿ ਸਾਂਭ ਕੇ ਰੱਖੀਆਂ ਚੀਜ਼ਾਂ। ਪਰ ਮੇਰੀ ਉੱਥੇ ਸਾਰਿਆਂ ਸਾਹਮਣੇ ਬੇਇੱਜ਼ਤੀ ਹੋ ਗਈ ਸੀ ਪਤਾ, ਪਰ ਫਿਰ ਵੀ ਮੈਂ ਤੁਹਾਡੇ ਲਈ ਇੰਨਾ ਕੀਤਾ। ਹੁਣ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਆ। ਦੇਖ ਲਓ ਤੁਸੀਂ ਕਿੰਨੀਆਂ ਵਧੀਆ ਵਧੀਆ ਮੈਂ ਤੁਹਾਡੇ ਲਈ ਚੀਜ਼ਾਂ ਕੈਪਚਰ ਕੀਤੀਆਂ ਹੋਈਆਂ ਆ। ਸੋ ਮੈਂ ਪਹੁੰਚ ਗਈ ਹਾਂ ਘਰੇ, ਬਹੁਤ ਇੰਜੋਏ ਕੀਤਾ, ਬਹੁਤ ਥਾਵਾਂ ਅਸੀਂ ਘੁੰਮੀਆਂ, ਮਤਲਬ ਕਿ ਜਿੰਨਾ ਮੇਰੇ ਕੋਲ ਹੋ ਸਕਿਆ ਮੈਂ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਸੀ ਵੈਸੇ। ਬਟ ਜੇ ਮੈਂ ਤਾਂ ਕੋਈ ਭੁੱਲ ਵਗੈਰਾ ਹੋ ਗਈ ਹੋਵੇ ਤਾਂ ਮੈਨੂੰ ਮਾਫ਼ ਕਰ ਦਿਓ। ਮੈਂ ਪਹਿਲੀ ਵਾਰ ਬਲੌਗ ਕੀਤਾ ਆ, ਮੈਨੂੰ ਨਹੀਂ ਪਤਾ ਕਿੱਦਾਂ ਦਾ ਬਣਿਆ ਹੋਣਾ, ਕਿੱਦਾਂ ਦਾ ਨਹੀਂ ਬਣਿਆ ਹੋਣਾ, ਅਤੇ ਮੇਰੀ ਗਲਤੀ ਮਲਤੀ ਜੋ ਵੀ ਹੋਈ ਤਾਂ ਮੈਨੂੰ ਮਾਫ਼ ਕਰ ਦਿਓ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹੁਣ ਮੈਂ ਉੱਥੋਂ ਕੀ ਲੈ ਕੇ ਆਈ। ਖੁਲਜਾ ਸਿੰਘ ਸਿੰਘ, ਮੈਂ ਲੈ ਕੇ ਆਈ ਉੱਥੋਂ ਪੰਜਾਬੀ ਜੁੱਤੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਬਹੁਤ ਸੋਹਣੀ ਲੱਗੀ ਅਤੇ ਮੈਂ ਲੈ ਲਈ। ਮੇਰਾ ਨੰਬਰ ਵੈਸੇ 6 ਹੈ। We have a problem. ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਇਹ ਵਲੋਗ ਕਿੱਦਾਂ ਦਾ ਲੱਗਾ। ਮੈਂ ਪਹਿਲੀ ਵਾਰ ਵਲੋਗ ਬਣਾਇਆ, ਮਤਲਬ ਕਿ ਮੈਨੂੰ ਖੁਦ ਨੂੰ ਇੱਦਾਂ ਲੱਗ ਰਿਹਾ ਮੈਂ ਬਹੁਤ ਅਜੀਬ ਜਿਹਾ ਕੀਤਾ, ਬਟ ਮੈਨੂੰ ਨਹੀਂ ਪਤਾ, ਪਰ ਜੋ ਮੈਂ ਹੈਗੀ ਹਾਂ ਸੋ ਹੈਗੀ ਹਾਂ। ਤੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ।